ਚੜਿਆ ਹੋਇਆ ਸੀ ਹੀ ਵਾਸ ਪੁੱਟ ਔਨ ਕ੍ਰਾਸ ਪਰ ਸਾਨੂੰ ਪਿਆਰ ਦੇ ਰਿਹਾ ਸੀ ਬਟ ਹੀ ਵਾਸ ਗਿਵਿੰਗ ਲਵ ਟੂ ਅਸ ਤੇ ਆਓ ਲੈਟ ਅਸ ਕਮ ਉਹ ਜਿਹੜਾ ਪਿਆਰ ਦਿੱਤਾ ਉਹਨੂੰ ਬਾਹਰ ਨਾ ਜਾਣ ਦਿਓ ਆਪਾਂ ਲੈ ਕੇ ਆਰਾਮ ਨਾਲ ਚੱਲੀਏ ਦ ਲਵ ਵਿਚ ਹੀ ਹੈਜ਼ ਗਿਵਨ ਟੂ ਅਸ ਲੈਟ ਇਟ ਰੇਨ ਇਨਸਾਈਡ ਲੈਟ ਇਟ ਨਾਟ ਗੋ ਆਊਟ ਤੇ ਬੜੀ ਅੱਛੀ ਗੱਲ ਹੈ ਦਿਸ ਇਜ਼ ਅ ਗੁੱਡ ਪੁਆਇੰਟ ਕਿ ਤੂੰ ਗਿਰਜੇ ਦੇ ਅੰਦਰ ਲੋਕਾਂ ਨੂੰ ਦੱਸਦਾ ਰਹਿੰਦਾ ਦੈਟ ਯੂ ਆਰ ਆਲਵੇਜ਼ ਪ੍ਰੀਚਿੰਗ ਦੀ ਪੀਪਲ ਇਨ ਦੀ ਚਰਚਸ ਤੇ ਬੜੀ ਅੱਛੀ ਗੱਲ ਇਟ ਇਜ਼ ਅ ਗੁੱਡ ਥਿੰਗ ਪਹਿਲੋ ਹੀਲਿੰਗ ਲੈ ਲਾ ਬਟ ਯੂ ਟੇਕ ਦੀ ਹੀਲਿੰਗ ਫਸਟ ਫਿਰ ਅੱਗੇ ਸ਼ੇਅਰ ਕਰ ਦੈਨ ਯੂ ਸ਼ੇਅਰ ਦੈਟ ਆਫਟਰਵਰਡਸ ਪਰ ਤੈਨੂੰ ਪਤਾ ਹੋਏਗਾ ਜਦ ਤੈਨੂੰ ਹੀਲਿੰਗ ਮਿਲੇਗੀ ਤੇਰੇ 'ਚ ਕ੍ਰੋਧ ਨਹੀਂ ਹੋਏਗਾ ਦੈਨ ਯੂ ਵਿਲ ਨੋ ਵੈਨ ਯੂ ਵਿਲ ਗੈਟ ਹੀਲਿੰਗ ਦੈਨ ਐਂਗਰ ਵਿਲ ਗੋ ਅਵੇ ਫਰੋਮ ਯੂ ਫਿਰ ਤੂੰ ਸਾਰਿਆਂ ਦੇ ਵਿੱਚ ਹੀ ਉਸ ਕ੍ਰੋਸ ਨੂੰ ਵੇਖੇਂਗਾ ਤੂੰ ਆਪਦੇ 'ਚ ਇਕੱਲੇ 'ਚ ਨਹੀਂ ਵੇਖੇਂਗਾ ਦੈਨ ਯੂ ਵਿਲ ਸੀ ਦੀ ਸੇਮ ਕ੍ਰੋਸ ਇਨ ਐਵਰੀ ਵਨ ਯੂ ਵਿਲ ਨਾਟ ਸੀ ਹਿਮ ਇਨ ਯੂ ਅਲੋਨ ਇਹ ਤੇਰੇ ਅੰਦਰ ਥਰਮਾਮੀਟਰ ਆ ਜਾਏਗਾ ਦਿਸ ਇਜ਼ ਦੀ ਥਰਮਾਮੀਟਰ ਫਾਰ ਚੈਕਿੰਗ ਯੂਰ ਸੈਲਫ ਜਦੋਂ ਦੂਜਿਆਂ ਤੋਂ ਤੂੰ ਨਫ਼ਰਤ ਕਰੇਗਾ ਵੈਨ ਯੂ ਵਿਲ ਹੇਟ ਅਦਰਸ ਤੇ ਆਪ ਸਪੈਸ਼ਲ ਬਣੇਗਾ ਐਂਡ ਯੂ ਟਰਾਈ ਟੂ ਬਿਕਮ ਸਪੈਸ਼ਲ ਤੂੰ ਸਮਝੇ ਕਿ ਮੈਨੂੰ ਅਜੇ ਹੀਲਿੰਗ ਨਹੀਂ ਮਿਲੀ ਦੈਨ ਯੂ ਅੰਡਰਸਟੈਂਡ ਦੈਟ ਯੂ ਹੈਵ ਨਾਟ ਗੋਟ ਦੀ ਹੀਲਿੰਗਸ ਯੈਟ ਕਿਉਂ ਬੰਦਾ ਸਵਾਲ ਕਰਦਾ ਮੈਨੂੰ ਪਤਾ ਕਿਵੇਂ ਲੱਗੇਗਾ ਦੈਨ ਦੀ ਪਰਸਨ ਪੁੱਟਸ ਆਊਟ ਦੀ ਕੁਐਸਚਨ ਹਾਊ ਆਈ ਵਿਲ ਆਈ ਨੋ ਦੈਟ ਪਤਾ ਲੱਗਣ ਦੀ ਨਿਸ਼ਾਨੀ ਇਹ ਆ ਦੀ ਸਾਈਨ ਆਫ ਨੋਇੰਗ ਇਜ਼ ਦਿਸ ਤੈਨੂੰ ਸਭ ਦੇ ਵਿੱਚੋਂ ਦਿਸੇਗਾ ਦੈਟ ਯੂ ਵਿਲ ਸੀ ਹਿਮ ਇਨ ਐਵਰੀਥਿੰਗ ਐਵਰੀਵਨ ਫਿਰ ਤੈਨੂੰ ਸਪੈਸ਼ਲ ਨਾ ਅਮੀਰ ਦਿਸੇਗਾ ਨਾ ਗਰੀਬ ਦਿਸੇਗਾ ਐਟ ਦੈਟ ਟਾਈਮ ਯੂ ਵਿਲ ਨਾਟ ਸੀ ਐਨੀ ਰਿਚ ਪਰਸਨ ਔਰ ਪੂਅਰ ਪਰਸਨ ਡਿੱਗੇ ਤੋਂ ਡਿੱਗਾ ਨਿਸ਼ਾਨ ਤੈਨੂੰ ਉਹਦੇ ਵਿੱਚ ਵੀ ਉਹ ਬਲੈਸਿੰਗ ਦਿਸੇਗੀ ਵੈਨ ਯੂ ਸੀ ਏ ਫਾਲਨ ਪਰਸਨ ਯੂ ਵਿਲ ਸੀ ਦੈਟ ਲਾਈਟ ਇਨ ਹਿਮ ਆਲਸੋ ਤੈਨੂੰ ਹਰ ਚੀਜ਼ ਦੇ ਵਿੱਚ ਉਹ ਦਿਸੇਗਾ ਯੂ ਵਿਲ ਸੀ ਦੈਟ ਇਨ ਐਵਰੀਥਿੰਗ ਕੋੜਿਆਂ ਪਿੰਗਲਿਆਂ ਵਿੱਚ ਵੀ ਉਹ ਦਿਸੇਗਾ ਯੂ ਵਿਲ ਸੀ ਦੋਸ ਪੀਪਲ ਹੂ ਆਰ ਸਫਰਿੰਗ ਫਰੋਮ ਲੈਪਰਸੀ ਕਿ ਤੈਨੂੰ ਫਿਰ ਪਤਾ ਲੱਗੇਗਾ ਕਿ ਹਾਂ ਭਾਈ ਮੇਰੇ ਅੰਦਰ ਤਾਂ ਸਪਿਰਟ ਆਈ ਹੋਈ ਹੈ ਦੈਨ ਯੂ ਵਿਲ ਕਮ ਟੂ ਨੋ ਦੈਟ ਸਪਿਰਟ ਹੈਜ਼ ਕਮ ਇਨ ਯੂ ਕਿ ਤੈਨੂੰ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਤੂੰ ਦੱਸਣਾ ਹੈ ਇਟ ਇਜ਼ ਮੋਸਟ ਐਸੈਂਸ਼ੀਅਲ ਫਾਰ ਯੂ ਬਿਕੋਜ਼ ਯੂ ਵਾਂਟ ਟੂ ਐਕਸਪਲੇਨ ਟੂ ਦੀ ਪੀਪਲ ਅਦਰਸ ਤੂੰ ਮਾਸਟਰ ਹੈ ਯੂ ਆਰ ਦੀ ਮਾਸਟਰ ਤੇ ਮਾਸਟਰ ਦੇ ਵਿੱਚ ਬਹੁਤ ਕੁਆਲਿਟੀਆਂ ਚਾਹੀਦੀਆਂ ਨੇ ਦੇਰ ਸ਼ੁੱਡ ਬੀ ਟੂ ਮੈਨੀ ਕੁਆਲਿਟੀਜ਼ ਇਨ ਦੀ ਮਾਸਟਰ ਕੋ ਸਾਰੇ ਸਟੂਡੈਂਟ ਆਉਂਦੇ ਨੇ ਸਿੱਖਣ ਬਿਕੋਜ਼ ਆਲ ਦੀ ਸਟੂਡੈਂਟਸ ਕਮ ਟੂ ਲਰਨ ਫਰੋਮ ਯੂ ਤੇ ਜਿੰਨਾ ਮਾਸਟਰ ਹੀਲ ਹੋਇਆ ਹੋਵੇਗਾ ਜ਼ਰੂਰ ਕਰੇਗਾ ਸਟੂਡੈਂਟਾਂ ਨੂੰ ਇਫ ਦੀ ਮਾਸਟਰ ਇਜ਼ ਹੀਲਡ ਦੈਨ ਹੀ ਵਿਲ ਹੀਲ ਦੀ ਸਟੂਡੈਂਟਸ ਆਲਸੋ ਕਿਉਂ ਜਿਹੜੇ ਗਿਰਜਿਆਂ ਦੇ ਅੰਦਰ ਬੈਠੇ ਨੇ ਉਹ ਸਿਰਫ ਜੀਜਸ ਦਾ ਸਿਨਿਆ ਦੇਣ ਵਾਸਤੇ ਬੈਠੇ ਬਿਕੋਜ਼ ਦੋਜ਼ ਹੂ ਆਰ ਸਿਟਿੰਗ ਇਨ ਦੀ ਚਰਚਸ ਦੇ ਆਰ ਜਸਟ ਸਿਟਿੰਗ ਟੂ ਗਿਵ ਦੀ ਮੈਸੇਜ ਆਫ ਜੀਸਸ ਕ੍ਰਾਈਸਟ ਤੇ ਇਸ ਕਰਕੇ ਜਿਹੜਾ ਉਹਦਾ ਸਿਨਿਆ ਸੁਣੇਗਾ ਉਹਦੇ ਅੰਦਰ ਪਿਆਰ ਪੈਦਾ ਹੋਏਗਾ ਐਨੀਬਾਡੀ ਹੂ ਵਿਲ ਲਿਸਨ ਟੂ ਹਿਸ ਮੈਸੇਜ ਦੈਨ ਲਵ ਵਿਲ ਬੀ ਕ੍ਰੀਏਟਡ ਇਨ ਹਿਮ ਪਰ ਮੈਨੂੰ ਆਪਦੇ ਆਪ ਨੂੰ ਇੰਨਾ ਫੇਥ ਹੈ ਬਟ ਆਈ ਹੈਵ ਸੋ ਮਚ ਫੇਥ ਇਨ ਮਾਈ ਸੈਲਫ ਜੀਸਸ ਕੋ ਮਜ਼ਬ ਨਹੀਂ ਹੈ ਜੀਸਸ ਇਜ਼ ਨਾਟ ਏ ਰਿਲੀਜਨ ਕੋਈ ਕ੍ਰਿਸਚਨਾਂ ਦਾ ਨਹੀਂ ਹੈ ਹੀ ਇਜ਼ ਨਾਟ ਆਫ ਕ੍ਰਿਸਚਨਸ ਓਨਲੀ ਕਿਉਂ ਵਾਈ ਜਿੱਥੇ ਉਹ ਸਟੈਚੂ ਬਣਿਆ ਹੋਇਆ ਹੈ ਯੂ ਨੋ ਦਿਸ ਸਟੈਚੂ ਇਜ਼ ਹੇਅਰ ਇਨ ਆਵਰ ਉੱਥੇ ਜੀਸਸ ਮੈਨੂੰ ਖੜਾ ਦਿਸਿਆ ਆਈ ਸੌ ਦਿਸ ਇਜ਼ ਸਟੈਂਡਿੰਗ ਦੇਅਰ ਕਿਉਂ ਮੈਂ ਕ੍ਰਿਸਚਨ ਨਹੀਂ ਸਾਂ ਆਈ ਐਮ ਨਾਟ ਏ ਕ੍ਰਿਸਚਨ ਮੈਂ ਪਿਆਰ ਜ਼ਰੂਰ ਕਰਦਾ ਬਟ ਆਈ ਲਵ ਹਿਮ ਫਿਰ ਉੱਥੇ ਖੜਾ ਸੀ ਆਈ ਸੌ ਹਿਮ ਸਟੈਂਡਿੰਗ ਦੇਅਰ ਬੋਲ ਰਿਹਾ ਸੀ ਐਂਡ ਹੀ ਵਾਸ ਸਪੀਕਿੰਗ ਬੜੇ ਪਿਆਰ ਨਾਲ ਬੋਲ ਰਿਹਾ ਹੀ ਵਾਸ ਸਪੀਕਿੰਗ ਵਿਦ ਲਵ ਪਰ ਮੈਂ ਵੇਖ ਰਿਹਾ ਸੀ ਐਂਡ ਆਈ ਵਾਸ ਲੁਕਿੰਗ ਐਟ ਹਿਮ ਤੂੰ ਮੇਰੇ ਵੇਲੇ ਵੇਖ ਕੇ ਤੇ ਬੋਲੀ ਜਾਂਦਾ ਸੀ ਪਿਆਰ ਕੀਤੀ ਜਾਂਦਾ ਲੁਕਿੰਗ ਐਟ ਮੀ ਐਂਡ ਹੀ ਵਾਸ ਸਪੀਕਿੰਗ ਅਸੀਂ ਫਿਰ ਉੱਥੇ ਉਹ ਜਗ੍ਹਾ ਬਣਾਤੀ ਦੈਨ ਆਈ ਮੇਡ ਦੈਟ ਪਲੇਸ ਦੈਟ ਪਲੇਸ ਉੱਥੇ ਖੜਾ ਹੋਇਆ ਸੀ ਆਈ ਸੌ ਹਿਮ ਸਟੈਂਡਿੰਗ ਦੇਅਰ ਕਿ ਮੇਰੇ ਮਨ ਦਾ ਭਰਮ ਕੱਢਣ ਵਾਸਤੇ ਜਸਟ ਟੂ ਰਿਮੂਵ ਦੀ ਵਿਮ ਆਫ ਮਾਈ ਮਾਈਂਡ ਕਿ ਮੈਂ ਕ੍ਰਿਸਚਨ ਨਹੀਂ ਹਾਂ ਬਿਕੋਜ਼ ਆਈ ਐਮ ਨਾਟ ਏ ਕ੍ਰਿਸਚਨ ਮੈਂ ਪਿਆਰ ਹਾਂ ਆਈ ਐਮ ਲਵ ਮੈਂ ਤੈਨੂੰ ਖੁਦ ਮਿਲਣਾ ਆ ਆਈ ਹੈਵ ਕਮ ਟੂ ਸੀ ਯੂ ਮਾਈ ਸੈਲਫ ਤੇ ਮੇਰੇ ਮਨ ਦਾ ਉਦਣ ਦਾ ਕੋਈ ਭਰਮ ਨਹੀਂ ਹੈ ਫਰੋਮ ਦੈਟ ਡੇਟ ਆਈ ਹੈਵ ਨੋ ਵਿਮ ਇਨ ਮਾਈ ਮਾਈਂਡ ਕਿ ਜੋ ਕ੍ਰਿਸਚਨਾਂ ਨੂੰ ਇਕੱਲਿਆਂ ਨੂੰ ਮਿਲਦਾ ਤੇ ਮੇਰੇ ਕੋਲ ਨਹੀਂ ਸੀ ਆਉਂਦਾ ਇਫ ਹੀ ਵਾਸ ਟੂ ਸੀ ਦੀ ਕ੍ਰਿਸਚਨਸ ਓਨਲੀ ਹੀ ਵੁੱਡ ਸ਼ੁੱਡ ਨਾਟ ਹੈਵ ਕਮ ਟੂ ਮੀ
ਤੇ ਮੇਰੇ ਨਾਲ ਹੁਣ ਵੀ ਗੱਲਾਂ ਕਰਦਾ ਰਹਿੰਦਾ ਇਵਨ ਨਾਓ ਹੀ ਟਾਕਸ ਟੂ ਮੀ ਮੈਂ ਕਦੇ ਨਹੀਂ ਸਮਝਿਆ ਉਹ ਚਲਾ ਗਿਆ ਮੈਂ ਸਮਝਦਾ ਤਾਂ ਤੁਰਿਆ ਫਿਰਦਾ ਆਈ ਨੈਵਰ ਥਿੰਕ ਦੈਟ ਹੀ ਹੈਜ਼ ਗੋਨ ਆਈ ਆਲਵੇਜ਼ ਸੀ ਹਿਮ ਮੂਵਿੰਗ ਐਵਰੀਵੇਅਰ ਬੋਲਦਾ ਰਹਿੰਦਾ ਹੀ ਆਲਵੇਜ਼ ਸਪੀਕਸ ਆਪਦੀ ਹੀਲਿੰਗ ਦਿੰਦਾ ਰਹਿੰਦਾ ਐਂਡ ਹੀ ਆਲਵੇਜ਼ ਗਿਵਸ ਹਿਸ ਹੀਲਿੰਗਸ ਤੁਸੀਂ ਮਨੋ ਸਾਫ ਕਰਕੇ ਯੂ ਕਲੀਨ ਯੂਰ ਮਾਈਂਡਸ ਤੁਸੀਂ ਉਸ ਜਗ੍ਹਾ ਤੇ ਬੈਠੋ ਐਂਡ ਯੂ ਸਿਟ ਦੇਅਰ ਐਟ ਦੈਟ ਪਲੇਸ ਹਰਕਤ ਹੋਏਗੀ ਦੈਨ ਯੂ ਵਿਲ ਸੀ ਸਮ ਮੂਵਮੈਂਟ ਕਿਉਂ ਕੋਈ ਆਈਡੀਆ ਨਾਲ ਜਗ੍ਹਾ ਨਹੀਂ ਬਣੀ ਹੋਈ ਦੈਟ ਪਲੇਸ ਇਜ਼ ਨਾਟ ਮੇਡ ਵਿਦ ਐਨੀ ਆਈਡੀਆ ਉੱਥੇ ਖੜਾ ਹੋਇਆ ਸੀ ਹੀ ਵਾਸ ਸਟੈਂਡਿੰਗ ਦੇਅਰ ਫਿਜ਼ੀਕਲੀ ਹੁਣ ਉੱਥੇ ਕਈਆਂ ਲੋਕਾਂ ਨੂੰ ਹੀਲਿੰਗ ਮਿਲਦੀ ਮੈਨੀ ਪੀਪਲ ਗੈਟ ਹੀਲਿੰਗਸ ਫਰੋਮ ਦੈਟ ਪਲੇਸ ਕਈਆਂ ਲੋਕਾਂ 'ਤੇ ਰਹਿਮਤ ਹੁੰਦੀ ਉੱਥੇ ਮੈਨੀ ਪੀਪਲ ਆਰ ਬਲੈਸਡ ਦੇਅਰ ਉੱਥੇ ਲੋਕ ਆਉਂਦੇ ਰਹਿੰਦੇ ਨੇ ਪੀਪਲ ਵੈਰੀ ਗੋ ਔਨ ਕਮਿੰਗ ਦੇਅਰ ਵਿਜ਼ਿਟਿੰਗ ਦੈਟ ਪਲੇਸ ਅਤੇ ਇਸ ਕਰਕੇ ਜਿੱਥੇ ਜੀਜੇ ਦਾ ਸਵਾਲ ਹੈ ਦੇਅਰਫੋਰ ਦੇਅਰ ਇਜ਼ ਦੀ ਕੁਐਸਚਨ ਆਫ ਜੀਜਸ ਉਹ ਸਾਰੇ ਵਿਸ਼ਵ ਦਾ ਹੀ ਮਾਸਟਰ ਹੀ ਇਜ਼ ਦੀ ਮਾਸਟਰ ਆਫ ਦੀ ਹੋਲ ਵਰਲਡ ਜੇ ਮੇਰੇ ਕੋਲੋਂ ਪੁੱਛੋ ਦਰਖਤਾਂ ਦਾ ਵੀ ਮਾਸਟਰ ਹੈ ਇਫ ਸਮਬਡੀ ਆਸਕਸ ਮੀ ਹੀ ਇਜ਼ ਦੀ ਮਾਸਟਰ ਆਫ ਦੀ ਟ੍ਰੀਜ਼ ਆਲਸੋ ਸਮੁੰਦਰਾਂ ਦਾ ਵੀ ਮਾਸਟਰ ਹੀ ਇਜ਼ ਮਾਸਟਰ ਆਫ ਦੀ ਓਸ਼ਨਸ ਆਲਸੋ ਪਹਾੜਾਂ ਦਾ ਵੀ ਮਾਸਟਰ ਹੀ ਇਜ਼ ਮਾਸਟਰ ਆਫ ਦੀ ਮਾਊਂਟੇਨਸ ਆਲਸੋ ਖੰਡ ਬ੍ਰਹਿਮੰਡ ਦਾ ਵੀ ਮਾਸਟਰ ਹੀ ਇਜ਼ ਮਾਸਟਰ ਆਫ ਦੀ ਹੋਲ ਕ੍ਰੀਏਸ਼ਨ ਕਿਉਂ ਵਾਈ ਮੈਨੂੰ ਇਸ ਤਰ੍ਹਾਂ ਦੇਖਦਾ ਆਈ ਸੀ ਹਿਮ ਲਾਈਕ ਦਿਸ ਤੁਹਾਨੂੰ ਹੋਰ ਤਰ੍ਹਾਂ ਦੇਖਦਾ ਹੋਵੇਗਾ ਉਹ ਤੁਹਾਡੀ ਗੱਲ ਹੈ ਯੂ ਮੇ ਬੀ ਲੁਕਿੰਗ ਐਟ ਹਿਮ ਇਨ ਸਮ ਅਦਰ ਵੇ ਇਟ ਇਜ਼ ਯੋਰ ਕੁਐਸਚਨ ਅਤੇ ਇਸ ਕਰਕੇ ਦੇਅਰਫੋਰ ਜੇ ਤੁਸੀਂ ਮੇਰੇ ਕੋਲੋਂ ਸਮਝਣਾ ਚਾਹੁੰਦੇ ਜੇ ਇਫ ਯੂ ਵਾਂਟ ਟੂ ਅੰਡਰਸਟੈਂਡ ਫਰੋਮ ਤੇ ਹਰ ਜਗ੍ਹਾ ਤੇ ਉਹਨੂੰ ਵੇਖੋ ਯੂ ਸੀ ਹਿਮ ਐਵਰੀਵੇਅਰ ਉਹਨੂੰ ਕਿਲੇ ਅੰਦਰ ਨਾ ਵੇਖੋ ਡੋਂਟ ਸੀ ਹਿਮ ਇਨ ਫੋਰਟਸ ਬਾਉਂਡਰੀਜ਼ ਉਹਨੂੰ ਹਵਾ 'ਚ ਵੀ ਵੇਖੋ ਯੂ ਸੀ ਹਿਮ ਇਨ ਦੀ ਏਅਰ ਉਹਨੂੰ ਹਰ ਜਗ੍ਹਾ ਵੱਲ ਵੇਖੋਗੇ ਹਰ ਜਗ੍ਹਾ 'ਚ ਦਿਸੇ ਯੂ ਸੀ ਹਿਮ ਐਟ ਐਵਰੀ ਪਲੇਸ ਐਂਡ ਯੂ ਵਿਲ ਸੀ ਹਿਮ ਐਵਰੀਵੇਅਰ ਕਿਉਂ ਉਹਦਾ ਨੇਚਰ ਇਹ ਖਮੋਸ਼ ਰਹਿਣਾ ਹਿਸ ਨੇਚਰ ਇਜ਼ ਟੂ ਰਿਮੇਨ ਸਾਇਲੈਂਟ ਤੇ ਮੁਸਕਰਾਉਂਦੇ ਰਹਿਣਾ ਐਂਡ ਸਮਾਈਲ ਤੇ ਖਮੋਸ਼ ਹੀ ਇਜ਼ ਸਾਇਲੈਂਟ ਤੇ ਬਲੈਸਿੰਗ ਦਿੰਦੇ ਰਹਿਣਾ ਐਂਡ ਆਲਵੇਜ਼ ਗਿਵਸ ਬਲੈਸਿੰਗਸ ਉਹਦੀ ਅੱਖ 'ਚ ਵੀ ਬਲੈਸਿੰਗ ਹੈ ਪਰ ਜਦੋਂ ਤੁਸੀਂ ਵੇਖੋਗੇ ਤੁਸੀਂ ਇਸੇ ਤਰ੍ਹਾਂ ਦੱਸੋਗੇ ਵੈਨ ਯੂ ਵਿਲ ਸੀ ਐਟ ਹਿਮ ਯੂ ਵਿਲ ਡਿਸਕ੍ਰਾਈਬ ਹਿਮ ਲਾਈਕ ਦਿਸ ਕਿਉਂ ਤੁਸੀਂ ਉਹਨੂੰ ਇਸ ਤਰ੍ਹਾਂ ਸ਼ਾਇਦ ਨਹੀਂ ਵੇਖਿਆ ਹੋਣਾ ਯੂ ਯੂ ਮੇ ਨਾਟ ਹੈਵ ਸੀਨ ਹਿਮ ਲਾਈਕ ਦਿਸ ਕਿ ਤੁਹਾਨੂੰ ਨਵੀਂ ਨਵੀਂ ਚੀਜ਼ ਲੱਗੇਗੀ ਕੀ ਕਹਿ ਰਿਹਾ ਦੈਨ ਯੂ ਮਾਈਟ ਬੀ ਫੀਲਿੰਗ ਦੈਟ ਇਟ ਇਜ਼ ਅ ਨਿਊ ਥਿੰਗ ਐਂਡ ਵਾਟ ਇਜ਼ ਆਈ ਐਮ ਟਾਕਿੰਗ ਕਿ ਮੈਂ ਪ੍ਰੈਕਟੀਕਲ ਕਹਿ ਰਿਹਾ ਆਈ ਸੇ ਪ੍ਰੈਕਟੀਕਲ ਥਿੰਗਸ ਇਸ ਕਰਕੇ ਹੈ ਇਹ ਚੀਜ਼ ਜਿਹੜੀ ਮੈਂ ਕਹਿ ਰਿਹਾ ਦੇਅਰਫੋਰ ਹੀ ਇਜ਼ ਵਾਟ ਆਈ ਹੈਵ ਸੈਡ ਨਾਓ ਤੇ ਉਹ ਸਾਰੇ ਆਪਾਂ ਉਸੇ ਪੋਜੀਸ਼ਨ 'ਚ ਆਈਏ ਲੈਟ ਅਸ ਆਲ ਕਮ ਟੂ ਦੈਟ ਪੋਜੀਸ਼ਨ ਉਹ ਸੱਚੀ ਮੁੱਝੀ ਤੁਹਾਡੇ ਘਰਾਂ 'ਚ ਵੀ ਆਇਆ ਹੀ ਇਜ਼ ਰੀਅਲੀ ਇਨ ਯੋਰ ਹਾਊਸਿਸ ਆਲਸੋ ਤੁਹਾਡੇ ਮਨਾਂ 'ਚ ਵੀ ਆਇਆ ਹੀ ਇਜ਼ ਇਨ ਯੋਰ ਮਾਈਂਡਸ ਆਲਸੋ ਹਰ ਚੀਜ਼ ਤੁਹਾਨੂੰ ਨਜ਼ਰ ਆਏਗਾ ਹੀ ਵਿਲ ਸੀ ਹਿਮ ਇਨ ਐਵਰੀਥਿੰਗ ਜਦੋਂ ਆਪਦੇ ਕਿਚਨ 'ਚ ਵੜੋਗੇ ਤੁਹਾਨੂੰ ਮਹਿਸੂਸ ਹੋਵੇਗਾ ਤਾਂ ਉੱਥੇ ਵੀ ਫਿਰ ਰਿਹਾ ਵੈਨ ਯੂ ਵਿਲ ਐਂਟਰ ਯੋਰ ਕਿਚਨ ਯੂ ਵਿਲ ਫਾਈਂਡ ਦੈਟ ਹੀ ਇਜ਼ ਮੂਵਿੰਗ ਦੇਅਰ ਵਾਕਿੰਗ ਦੇਅਰ ਇਨ ਦੀ ਕਿਚਨ ਆਲਸੋ ਆਪਦੇ ਬੈਡਰੂਮ ਜਾਓਗੇ ਉੱਥੇ ਵੀ ਮੁੜੋਗੇ ਫਿਰ ਰਿਹਾ ਗੋ ਟੂ ਯੋਰ ਬੈਡਰੂਮ ਯੂ ਵਿਲ ਸੀ ਹਿਮ ਦੇਅਰ ਆਲਸੋ ਜੇ ਲੌਂਜ ਜਾਓਗੇ ਤਾਂ ਉੱਥੇ ਵੀ ਨਜ਼ਰ ਆਏਗਾ ਯੂ ਗੋ ਟੂ ਅ ਲੌਨ ਯੂ ਵਿਲ ਸੀ ਹਿਮ ਦੇਅਰ ਆਲਸੋ ਕਿਉਂ ਤੁਹਾਡੀ ਨਜ਼ਰ ਹੀ ਉਹ ਬਣ ਗਈ ਵਾਈ ਬਿਕੋਜ਼ ਯੋਰ ਸਾਈਟ ਹੈਜ਼ ਬਿਕਮ ਲਾਈਕ ਦੈਟ ਉਹ ਲਈ ਤੁਹਾਡੇ ਅੰਦਰ ਤਾਕਤ ਉਹ ਹਰ ਜਗ੍ਹਾ ਦੇ ਵਿੱਚ ਵੇਖ ਰਹੀ ਹੈ ਦੈਟ ਹਿਸ ਪਾਵਰ ਵਿਚ ਇਜ਼ ਨਿਊ ਯੂ ਵਿਲ ਸੀ ਹਿਮ ਐਵਰੀਵੇਅਰ ਤੇ ਇਸ ਕਰਕੇ ਆਓ ਦੇਅਰਫੋਰ ਉਹ ਦਿਸ਼ਾ ਹੀ ਲਿਆਈਏ ਜਿਹੜੀ ਉਹ ਦੇਣਾ ਚਾਹੁੰਦਾ ਬ੍ਰਿੰਗ ਦੈਟ ਕੰਡੀਸ਼ਨ ਵਿਚ ਹੀ ਵਾਂਟਸ ਟੂ ਗਿਵ ਟੂ ਅਸ ਉਹ ਸਾਨੂੰ ਸਾਰਿਆਂ ਨੂੰ ਚੀਜ਼ ਦੇਣੀ ਚਾਹੁੰਦਾ ਹੀ ਵਾਂਟਸ ਟੂ ਗਿਵ ਦੈਟ ਟੂ ਆਲ ਆਫ ਅਸ ਤੇ ਆਪਾਂ ਸਾਰੇ ਹੀ ਲੈ ਲਈ ਅੱਛੀ ਗੱਲ ਆਲ ਆਫ ਅਸ ਸ਼ੁਡ ਗੈਟ ਫਰਮ ਹਿਮ ਗਿਰਜਾ ਦੇ ਇੱਕ ਪੂਜਾ ਦਾ ਘਰ ਬਣ ਗਿਆ ਚਰਚ ਇਜ਼ ਏ ਪਲੇਸ ਆਫ ਵਰਸ਼ਿਪ ਪਰ ਉਹ ਸਾਰੇ ਵਿਸ਼ਵ 'ਚ ਬਟ ਹੀ ਇਜ਼ ਇਨ ਦ ਹੋਲ ਕ੍ਰੀਏਸ਼ਨ ਉਹ ਬਾਉਂਡਰੀ 'ਚ ਬੰਦ ਨਹੀਂ ਹੋ ਸਕਦਾ ਹੀ ਕੈਨ ਨਾਟ ਬੀ ਕਨਫਾਈਨਡ ਟੂ ਐਨੀ ਬਾਉਂਡਰੀਜ਼ ਜੇ ਗਿਰਜੇ 'ਚ ਰਹੇਗਾ ਤਾਂ ਪੇਟ ਕੀ ਕਰਨਗੇ ਇਫ ਹੀ ਰਿਮੇਨਸ ਕਨਫਾਈਨਡ ਇਨ ਦੀ ਚਰਚ ਵਟ ਦੀ ਟ੍ਰੀਜ਼ ਵਿਲ ਡੂ ਦਰਖਤ ਕੀ ਕਰਨਗੇ ਵਟ ਦੀ ਟ੍ਰੀਜ਼ ਵਿਲ ਡੂ
समुंदर की कर देंगे, व्हाट द ओशंस विल डू, जानवर की कर देंगे, व्हाट द एनिमल्स विल डू, उन्हें सब नु ब्लेस करना है। ही हैज टू ब्लेस एवरीवन, वो हर जगह दे विच खड़ा है, ही इज स्टैंडिंग इन ऑल द प्लेसेस। ओ ठीक है, साडा वो एक स्कूल है ट्रेनिंग देने वाला, इट इज ट्रू दैट दैट इज ए स्कूल फॉर गिविंग ट्रेनिंग दैट चर्च, पर ये नहीं उथे ही बैठा है, इट इज नॉट दैट ही इज सिटिंग इन देयर इन दैट चर्च, वो फैलिया है, ही इज स्प्रेड एवरीवेयर। अच्छी गल है, तुसी मेरा ख्याल प्यार नाल सुने, इट्स ए गुड थिंग दैट यू हैव लिसनड टू मी विद लव, ए टेप हो गया उन्हें, इट इज नाउ इट माइट हैव बीन टेप्ड इन योर माइंड्स, जदों ख्याल करोगे उदों टेप चलता रहेगा, व्हेनेवर यू विल थिंक ऑफ दिस दैट द टेप विल स्टार्ट स्पीकिंग। पर मैं एक एक लव जो बोलिया जो मैं देखा है, आई हैव स्पोकन ईच एंड एवरी वर्ड व्हिच आई हैव सीन माय सेल्फ प्रैक्टिकली, मैं फील किया है, आई हैव फेल्ट हिम, मैं उनकी होंद नू वेखिया ही इसे तरह, आई हैव सीन हिज एग्जिस्टेंस लाइक दिस, कि नहीं कि तुहानू खुश कर रहा, आई एम नॉट प्लीजिंग यू, वो ही खुश, ही इज हैप्पी, तो मैं चाहना तुम इसी भी वो चीज ले लो, आई वॉन्ट दैट यू शुड गेट दैट पॉइंट थिंग, ये देनी चाहता, विच ही वॉन्ट्स टू गिव टू यू, ते आओ दरवाजे खोलिए सारे, लेट अस हीलिंग लाइए, ओपन द दोस डोर ऑल द डोर्स एंड गेट हिज हीलिंग्स, खुला दरवाजा कर दियो, कीप द डोर्स ओपन, जिंदे विद्यार्थी भी लंघ जान, द थ्रू व्हिच द एलिफेंट्स मे पास, तुन खुले तरीके ना मन्नो, एंड बिलीव हिम विद ओपन माइंड्स, ते सानू सारे नु ब्लेसिंग करदा रहे, दैट ही मे गो ऑन ब्लेसिंग ऑल ऑफ अस, सानू आपदा प्यार देंदा रहे, दैट ही मे गो ऑन गिविंग हिज लव, सानू अच्छे इंसान बनाउंदा रहे, दैट ही मे मेक अस गुड पीपल, ते सानू सच्ची मुच्ची साडे गुनाह बख्शे, इन रियलिटी ही शुड पार्डन आवर सिंस, जेले असीं पिछे इन्हां चीज़ां दे उत्ते अमल नहीं कर सके, इन द पास्ट विच वी हैव वी वर नॉट एबल टू एक्ट अपॉन दोज पॉइंट्स, जेले असीं लोक उन्हूं किले च बंद कीती बैठे हाँ, दैट वी पीपल आर हैव कैप्ट हिम कन्फाइंड इन द बाउंड्रीज, माफ़ी मंगीए सारे, वी शुड बेग हिम टू बी पार्डन्ड, उन्हूं माफ़ी मांग के कहिए तू तो सब जागां ते सी, वी आर टू से दैट ही इज एवरीवेयर, पर बड़ा खुश होएगा, ही विल बी वेरी हैप्पी, बड़ा खुश होएगा, ही विल बी वेरी हैप्पी, हुण कदी कदी दास हो जांदा सानू वेख के बाउंड्रियां, सम टाइम्स ही बिकम्स डिसअपॉइंटेड आफ्टर लुकिंग एट आवर बाउंड्रीज, वो बड़ा खुला है, ही इज वेरी ओपन, प्यार करदा सब नाल, ही लव्स एवरीवन, ते आपां पिछली माफी मांग के अगे प्यार लईए, लेट्स गेट टू बी पार्डन्ड फॉर द पास्ट एंड स्टार्ट फ्रेश, उंदी मुस्कुराहट, हिज स्माइलिंग, उंदी खामोशी, एंड हिज साइलेंस, उंदी सहन शक्ति, एंड हिज पावर ऑफ टॉलरेंस, उंदा प्यार, हिज लव, सारे ले ली, इफ यू शुड गेट ऑल, ते इस करके बहुत मेहरबान, देयरफॉर ही इज वेरी काइंड, ते मैं तुसी प्यार नाल सुनया, दैट यू हैव लिसन टू मी विद लव, तो तुसी मेरे ख्याल यही समझ दे जेगी वो है ही इतना दा जितना दा दस्या गया, आई थिंक यू माइट बी अंडरस्टैंडिंग दैट ही इज लाइक दिस व्हिच आई हैव टोल्ड टू यू, मेरा ख्याल तुहानू कोई शक नहीं होना जो दस्या, आई थिंक यू विल नॉट हैव एनी डाउट्स इन योर माइंड रिगार्डिंग व्हाट आई हैव सेड, क्यों मेरा ज्ञान, बिकॉज माई नॉलेज, मेरी कॉन्शियस, माई कॉन्शियंस, मेरी चेतना, माई एनलाइटनमेंट, मेरा विजन, माई विजन, यही दसदा है, इज टेलिंग ऑल दिस what I have explained to you, tum eh cheez bolda rehna jali practical cheez, I am always speaking what is practical, tera bless kare apa saryan nu, let god bless all of us, jo karege karega kehdi kain nahi, he will do that, there is not a point of saying anything, kyun laya vi tonu ohi hai, he has brought you here, mere vich oh hi bol reha hai, and he is speaking in me also, tade vich oh aap hi sun reha hai, and he is listening, कोई वक्री चीज तो है himself, there is not a different thing, तो सब दे विच आप ही, he is in everywhere, he himself is in everyone, पर खुश रहो, remain happy, वो खुश है, he is happy,
प्यार लाओ प्यार देंदा ही गिव लव फ्रॉम हिम ही गिव्स द लव ओंदे कोल इन्नी सप्लाई है ही हैज गॉट सो मच